ਭਾਜੀ ਹਰਪ੍ਰੀਤ ਸਿੰਘ ਦੇਵਗਨ ਜੀ? ਹਾਂਜੀ ਹਾਂਜੀ ਭਾਜੀ, ਪੰਜਾਬ ਨਿਊਜ਼ ਤੋਂ ਬੋਲ ਰਹੇ ਹਾਂ। ਹਾਂਜੀ ਭਾਜੀ, ਦੀਪ ਸਿੱਧੂ ਤੁਸੀਂ ਸਾਥੀ ਰਹੇ ਹੋ, ਕੀ ਖਬਰ ਦੀਪ ਸਿੱਧੂ ਦੀ ਪੂਰੀ? ਭਾਜੀ ਬਾਈ ਸਾਡੇ ਵਿੱਚ ਨਹੀਂ ਰਹੇ, ਬਾਈ ਦਾ ਦੇਹਾਂਤ ਹੋ ਗਿਆ। ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਸੀਗਾ ਐਪੀਐਲ ਤੇ, ਤੇ ਉਹਦੇ ਵਿੱਚ ਬਾਈ ਉਹਨਾਂ ਦੀ ਮੌਤ ਹੋ ਗਈ ਹੈ। ਨਹੀਂ, ਪਿਛਲੇ ਦਿਨ ਤਾਂ ਉਹ ਅਮਰਗੜ੍ਹ ਪ੍ਰਚਾਰ ਕਰ ਰਹੇ ਸੀ, ਦਿੱਲੀ ਕਦੋਂ ਗਏ ਸੀ? ਕੋਈ ਖਬਰ ਹੈ ਪੂਰੀ? ਮੈਂ ਦਿੱਲੀ ਉਹ ਸ਼ਨੀਵਾਰ ਗਿਆ ਸੀ, ਮੈਂ ਵੀ ਸੈਚਰਡੇ ਦਿੱਲੀ ਸੀਗਾ, ਆਪਣੇ ਕਿਸੇ ਕੰਮ ਨਹੀਂ ਗਿਆ। ਤੇ ਮੈਨੂੰ ਉਦੋਂ ਦਲਜੀਤ ਕਲਸੀ ਭਾਈ ਨੇ ਦੱਸਿਆ ਕਿ ਉਹ ਦਿੱਲੀ ਆ ਰਹੇ ਨੇ, ਤੇ ਦਿੱਲੀ ਸੀਗੇ। ਮੇਰੀ ਕੱਲ ਸ਼ਾਮੀ ਗੱਲ ਹੋਈ ਉਹਨਾਂ ਨਾਲ, ਤੇ ਉਦੋਂ ਮੈਂ ਵੀ ਕਿਸੇ ਵਿਆਹ ਚ ਸੀਗਾ, ਤੇ ਉੱਥੇ ਮੈਨੂੰ ਫੋਨ ਆਇਆ ਕੋਈ ਕਿਸੇ ਨੂੰ ਪੈਸੇ ਟ੍ਰਾਂਸਫਰ ਕਰਨੇ ਸੀ, ਕਿਸੇ ਨੂੰ ਲੋੜ ਸੀ ਜ਼ਰੂਰੀ, ਤੇ ਮੈਨੂੰ ਇਹ ਕਹਿੰਦੇ ਤੂੰ ਕਰ ਦੇ, ਮੈਂ ਤੈਨੂੰ ਆ ਕੇ ਮਿਲਦਾ। ਮੈਂ ਕਿਹਾ ਓਕੇ ਜੀ, ਮੇਰੀ ਲਾਸਟ ਗੱਲ ਇਹੀ ਹੋਈ ਉਹਨਾਂ ਨਾਲ। ਤੇ ਭਾਜੀ ਕੋਈ ਪਰਿਵਾਰਕ ਮੈਂਬਰ ਸੀ ਨਾਲ ਉਹਨਾਂ ਦੇ, ਕੁਛ ਕੋਈ ਖਬਰ ਹੈ ਕੁਛ? ਹਾਂ, ਉਹਨਾਂ ਦੇ ਨਾਲ ਮੈਡਮ ਰੀਨਾ ਰਾਏ ਸੀਗੇ, ਉਹ ਭਾਈ ਦੇ ਦੋਸਤ ਨੇ, ਤੇ ਇੱਕ ਫਿਲਮ ਦੇ ਹੀਰੋਇਨ ਵੀ ਨੇ, ਉਸ ਤੋਂ ਜ਼ਿਆਦਾ ਨਹੀਂ ਪਤਾ ਮੈਨੂੰ ਜੀ। ਅੱਛਾ ਅੱਛਾ, ਹੁਣ ਤੁਸੀਂ ਕਿੱਥੇ ਹੋ ਭਾਜੀ ਇਸ ਸਮੇਂ? ਮੈਂ ਆਨ ਦਾ ਵੇ ਹਾਂ ਜੀ, ਮੈਂ ਜਾ ਰਿਹਾ ਉੱਥੇ ਸੋਨੀਪਤ ਸਰਕਾਰੀ ਹਸਪਤਾਲ ਵਿੱਚ, ਬਾਈ ਉਹਨਾਂ ਦੀ ਬੋਡੀ ਪਈ ਹੈ ਸੋਨੀਪਤ। ਹਾਂਜੀ, ਤੇ ਉੱਥੇ ਜਿਹੜੀਆਂ ਤਸਵੀਰਾਂ ਆ ਰਹੀਆਂ ਨੇ ਵੀ ਜਿਹੜੀ ਗੱਡੀ ਚ ਐਕਸੀਡੈਂਟ ਹੋਇਆ, ਉਹ ਗੱਡੀ ਵੀ ਚੱਕੀ ਜਾ ਰਹੀ ਹੈ ਤੇ ਕੰਟੇਨਰ ਵੀ ਚੱਕਿਆ ਜਾ ਰਿਹਾ ਹੈ, ਕੀ ਕਹੋਗੇ ਉਹਦੇ ਬਾਰੇ ਤੁਸੀਂ? ਬਾਈ ਦੇਖੋ, ਮੈਂ ਇਹ ਗੱਲ ਕਹਿੰਦਾ ਕਿ ਇਹਦੇ ਪਿੱਛੇ ਕੁਛ ਨਾ ਕੁਛ ਹੋ ਸਕਦਾ, ਕੁਛ ਨਹੀਂ ਪਤਾ ਕਿ ਕਿੱਦਾਂ ਚੀਜ਼ਾਂ ਮੂਵ ਹੁੰਦੀਆਂ ਨੇ, ਪਰ ਮੈਨੂੰ ਇਹ ਗੱਲ ਲੱਗਦਾ ਕਿ ਜਿੱਦਾਂ ਦੀਪ ਬਾਈ ਕੋਈ ਨਸ਼ਾ ਨਹੀਂ ਕਰਦਾ ਸੀ, ਕਿਸੇ ਤਰ੍ਹਾਂ ਦਾ ਕੋਈ ਸ਼ਰਾਬ ਨਹੀਂ ਪੀਂਦਾ ਸੀ ਜਾਂ ਕੋਈ ਵੀ ਨਸ਼ਾ ਨਹੀਂ ਕਰਦਾ ਸੀ, ਤੇ ਉਹ ਬਹੁਤ ਅਵੇਅਰ ਆਦਮੀ ਸੀਗਾ। ਹਾਂਜੀ, ਇਸ ਤਰ੍ਹਾਂ ਡੈਥ ਹੋ ਜਾਣੀ, ਮੇਰੇ ਤਾਂ ਸਮਝ ਤੋਂ ਪਰੇ ਦੀ ਗੱਲ ਹੈ, ਮੈਂ ਤਾਂ ਹਜੇ ਤੱਕ ਸਮਝ ਵੀ ਨਹੀਂ ਪਾ ਰਿਹਾ ਕਿ ਉਹ ਇਸ ਤਰੀਕੇ ਨਾਲ ਹੋਈ, ਏਦਾਂ ਦੀ ਗੱਲ ਹੋ ਜਾਏਗੀ। ਜਦਕਿ ਉਹ ਬਹੁਤ ਕੌਸ਼ੀਅਸ ਇਨਸਾਨ ਸੀਗਾ, ਉਹਦੀ ਹਰ ਗੱਲ ਨੂੰ ਲੈ ਕੇ ਡੂੰਘੀ ਸਮਝ ਸੀ, ਡਰਾਈਵਿੰਗ ਨੂੰ ਲੈ ਕੇ ਵੀ। ਅਕਸਰ ਅਸੀਂ ਇਕੱਠੇ ਜਾਂਦੇ ਹੁੰਦੇ ਸੀ, ਮੈਂ ਬਹੁਤ ਟਰੈਵਲ ਕੀਤਾ ਸੀ, 2-2.5 ਸਾਲ ਇਕੱਠੇ ਰਹੇ, ਮਤਲਬ ਸ਼ੰਭੂ ਮੋਰਚੇ ਤੋਂ ਲੈ ਕੇ ਸਾਰਾ, ਉਦੋਂ ਪਹਿਲਾਂ ਵੀ ਫਿਲਮ ਦੇ ਦੌਰਾਨ ਵੀ, ਤਾਂ ਮੈਨੂੰ ਕਦੇ ਲੱਗਦਾ ਹੀ ਨਹੀਂ ਸੀ ਕਿ ਬਾਈ ਦੀ ਡਰਾਈਵਿੰਗ ਵਿੱਚ ਕੋਈ ਏਦਾਂ ਦੀ ਗੱਲ ਹੈ। ਥੋੜਾ ਤੇਜ਼ ਜ਼ਰੂਰ ਚੱਲਦਾ ਸੀ, ਪਰ ਜਿੱਦਾਂ ਉਹਦਾ ਕੰਟਰੋਲ ਬਹੁਤ ਜ਼ਬਰਦਸਤ ਹੁੰਦਾ ਸੀ। ਤੇ ਬਾਈ ਜੀ, ਤੁਹਾਨੂੰ ਲੱਗ ਰਿਹਾ ਵੀ ਕੋਈ ਇਹ ਚ ਕੋਈ ਹੋਰ ਕੋਈ ਸਾਜ਼ਿਸ਼ ਹੋ ਸਕਦੀ ਹੈ ਕੋਈ ਏਦਾਂ ਦਾ? ਭਾਈ ਜੀ 100% ਲੱਗ ਰਿਹਾ, ਉਦਾਂ ਕਿੱਦਾਂ ਹੋ ਜਾਂਦੀਆਂ ਨੇ ਚੀਜ਼ਾਂ? ਦੱਸੋ, ਹਰ ਚੰਗਾ ਬੰਦਾ ਸੜਕ ਹਾਦਸੇ 'ਚ ਕਿਉਂ ਮਰ ਜਾਂਦਾ? ਤੁਸੀਂ ਦੱਸੋ, ਹਰ ਜਿਹੜਾ ਬੰਦਾ ਜਿਹੜਾ ਉੱਠਦਾ, ਜਿਹੜਾ ਆਵਾਜ਼ ਉਠਾਉਂਦਾ, ਉਹਦੀ ਸੜਕ ਹਾਦਸੇ 'ਚ ਦੁਰਘਟਨਾ 'ਚ ਮੌਤ ਹੋ ਜਾਂਦੀ ਹੈ, ਇਹ ਮਤਲਬ ਕੋਇਨਸੀਡੈਂਸ ਹੋ ਸਕਦਾ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਦੱਸੋ। ਨਹੀਂ, ਪੰਜਾਬ ਚੋਣਾਂ ਨਾਲ ਸੰਬੰਧਿਤ ਹੋ ਸਕਦਾ ਕੁਛ? ਨਹੀਂ, ਪੰਜਾਬ ਚੋਣਾਂ ਨਾਲ ਨਹੀਂ ਮੈਂ ਕਹਿੰਦਾ, ਪਰ ਜਿੱਦਾਂ ਕਿ ਦੀਪ ਬਾਈ ਸਿੱਖੀ ਵਿੱਚ ਇੱਕ ਨਵਾਂ ਚਿਹਰਾ ਉੱਭਰ ਕੇ ਆ ਰਿਹਾ ਸੀ, ਤੇ ਉਹਦਾ ਅਕਸ ਵੱਧਦਾ ਜਾ ਰਿਹਾ ਸੀ ਸਿੱਖਾਂ ਦੇ ਵਿੱਚ, ਖਾਸ ਕਰਕੇ ਜਿਹੜੇ ਜਿਹੜੇ ਆਲਰੇਡੀ ਜਿਨ੍ਹਾਂ ਦੀਆਂ ਪੁਰਾਣੀਆਂ ਦੁਕਾਨਾਂ ਨੂੰ ਖਤਰਾ ਪਿਆ ਹੋਇਆ ਸੀ, ਜਾਂ ਹੋਰ ਸੀ, ਜਾਂ ਜਿਹੜੇ ਸਟੇਟ ਦੇ ਖਿਲਾਫ਼ ਬੋਲਦਾ ਸੀ, ਦੀਪ ਬਹੁਤ ਵਿਵਾਦੀ ਨਾਲ ਬੀਜੇਪੀ ਦੇ ਖਿਲਾਫ਼ ਬੋਲਦਾ ਸੀ, ਤਾਂ ਕੋਈ ਕੁਛ ਨਹੀਂ ਕਿਹਾ ਜਾ ਸਕਦਾ। ਬਸ ਇੱਦਾਂ ਕੇ ਗੱਲ ਲੱਗਦਾ ਕਿ ਵੀ ਇਹ ਕੋਈ ਨਾ ਕੋਈ ਇਹਦੇ ਪਿੱਛੇ ਕੋਈ ਗੱਲ ਜ਼ਰੂਰ ਹੋਏਗੀ। ਬਾਈ, ਤੁਸੀਂ ਅੱਗੇ ਹੁਣ ਕੀ ਮੰਗ ਕਰਦੇ ਹੋ ਸਰ, ਕੀ ਹੁਣ ਐਕਸ਼ਨ ਕੀ ਰਹੇਗਾ ਇਸ ਤੋਂ ਬਾਅਦ? ਬਾਈ ਜੀ ਦੇਖੋ, ਪੁਲਿਸ ਦੇ ਉੱਤੇ ਤਾਂ ਕੋਈ ਵਿਸ਼ਵਾਸ ਨਹੀਂ, ਅਸੀਂ ਇਹ ਕਹਿੰਦੇ ਕਿ ਇਸ ਘਟਨਾ ਦੀ CBI ਜਾਂਚ ਹੋਣੀ ਚਾਹੀਦੀ ਆ। ਇੱਕ ਇੰਨਾ ਪਾਪੂਲਰ ਫੇਸ ਜਿਹੜਾ ਕਿ ਜਿਹਨੂੰ ਹਰ ਬੱਚਾ ਪਿਆਰ ਕਰ ਰਿਹਾ ਪੰਜਾਬ ਦਾ, ਔਰ ਉਹ ਅਜਾਈ ਚਲਾ ਗਿਆ ਏਦਾਂ ਹੀ ਕਿਸੇ ਤਰੀਕੇ ਨਾਲ, ਇਹਦੀ ਨਿਰਪੱਖ ਜਾਂਚ ਹੋਵੇ, ਅਗਰ ਕੋਈ ਗੱਲ ਹੈ ਤਾਂ ਸਾਹਮਣੇ ਆਵੇ ਸਾਰਿਆਂ ਦੇ। ਜੇ ਮੰਨ ਲਓ ਵੀ ਇਸ ਸਰਕਾਰ ਤੁਹਾਡੀ CBI ਜਾਂਚ ਨੂੰ ਠਕਰਾਉਂਦੀ ਹੈ, ਫਿਰ ਬਾਈ ਫਿਰ ਕਰਵਾ ਲਾਂਗੇ, ਫਿਰ ਅੰਦੋਲਨ ਛੇੜਾਂਗੇ, ਜੋ ਵੀ ਹੋ ਸਕਿਆ ਕਰਾਂਗੇ, ਜਾਂਚ ਤਾਂ ਕਰਵਾਵਾਂਗੇ। ਐ ਥੋੜੀ ਹੋ ਸਕਦਾ ਕਿ ਵੀ ਸਾਡਾ ਭਰਾ ਚਲਾ ਗਿਆ ਦੁਨੀਆ ਤੋਂ, ਔਰ ਉਹ ਬੰਦਾ ਜਿਹੜਾ ਬਹੁਤ ਘੱਟ ਸਮੇਂ ਵਿੱਚ ਇੰਨਾ ਪਿਆਰਾ ਹੋ ਗਿਆ ਸੀ, ਹਰ ਬੰਦਾ ਪਿਆਰ ਕਰਦਾ ਸੀ, ਹਰਮਨ ਪਿਆਰਾ ਸੀ ਉਹ, ਫਿਰ ਉਹ ਸਿੱਖੀ ਪ੍ਰਤੀ ਬਹੁਤ ਚਿੰਤਤ ਸੀਗਾ, ਔਰ ਉਹਦੀ ਮੌਤ ਨੂੰ ਜਾਈ ਥੋੜੀ ਜਾਣ ਦੇਵਾਂਗੇ। ਅਗਰ ਜਿਹੜੇ ਦੀਪ ਬਾਈ ਦੇ ਪ੍ਰਸ਼ੰਸਕ ਨੇ ਪਿਆਰ ਕਰਨ ਵਾਲੇ, ਉਹਨਾਂ ਨੂੰ ਤੁਸੀਂ ਕੀ ਕਹੋਗੇ? ਭਾਈ ਮੈਂ ਉਹਨਾਂ ਨੂੰ ਇਹੀ ਗੱਲ ਕਹੂੰਗਾ ਕਿ ਹੌਸਲਾ ਰੱਖੋ, ਤੇ ਹੁਣ ਦੁੱਗਣੇ ਹੋ ਕੇ ਅੱਗੇ ਆਓ, ਕਿਉਂਕਿ ਉਹ ਸਾਡੇ ਲਈ ਹੀ ਲੜ ਰਿਹਾ ਸੀ, ਉਹ ਸਾਡੇ ਕਰਕੇ ਆਵਾਜ਼ ਬੁਲੰਦ ਕਰਦਾ ਸੀ। ਮੇਰੀ ਅਕਸਰ ਦੀਪ ਨਾਲ ਗੱਲ ਹੁੰਦੀ ਸੀ ਕਿ ਦੀਪ ਬਾਈ ਆਪਾਂ ਕੀ ਖੱਟ ਰਹੇ ਹਾਂ, ਆਪਾਂ ਨੂੰ ਕੀ ਮਿਲ ਰਿਹਾ, ਸਾਰੇ ਕਾਸੇ ਤੋਂ ਤੂੰ ਕਿਉਂ ਲੱਗਿਆ ਹੋਇਆ, ਤੋ ਉਹ ਹਰ ਵਾਰ ਇਹੀ ਗੱਲ ਕਹਿੰਦਾ ਹੁੰਦਾ ਸੀ ਕਿ ਮਹਾਰਾਜ ਸੇਵਾ ਲਾਉਂਦੇ ਨੇ, ਮੇਰੇ ਹਿੱਸੇ ਚ ਸੇਵਾ ਆਈ ਹੈ, ਮੈਂ ਕਰ ਰਿਹਾ, ਮੈਂ ਉਹਦੇ ਪੰਥ ਲਈ ਲੜ ਰਿਹਾ, ਉਹਦੇ ਲੋਕਾਂ ਲਈ ਲੜ ਰਿਹਾ। ਲਾਸਟ ਵਾਰੀ ਬਾਈ ਤੁਹਾਡੀ ਗੱਲ ਕਦੋਂ ਹੋਈ ਦੀਪ ਨਾਲ, ਕਦੋਂ ਤੁਸੀਂ ਲਾਸਟ ਵਾਰੀ ਮਿਲੇ ਸੀ? ਮੇਰੀ ਮਿਲਿਆ ਤਾਂ ਮੈਂ ਉਹਨਾਂ ਨਾਲ 2 ਹਫ਼ਤੇ ਪਹਿਲਾਂ ਸੀਗਾ, ਮੇਰਾ ਰਿਜ਼ੋਰਟ ਆ ਰਾਜਪੁਰੇ, ਉੱਥੇ ਰੁਕੇ ਹੋਏ ਸੀਗੇ, ਤੇ ਉੱਥੇ ਮੈਂ ਕਾਫੀ ਲੰਬੀ ਚਰਚਾ ਹੋਈ, ਬਹਿ ਬੁਹ ਕੇ ਮੈਂ ਗਿਆ ਉਹਨਾਂ ਕੋਲ, ਉਸ ਤੋਂ ਬਾਅਦ ਉਹ ਫਿਰ ਬਿਜ਼ੀ ਹੋ ਗਏ। ਉਹ ਮਾਨ ਸਾਹਿਬ ਕੋਲ ਵੀ ਜਾਣ ਬਾਰੇ ਮੈਂ ਹੀ ਉਹਨਾਂ ਨਾਲ ਗੱਲ ਕੀਤੀ ਸੀ, ਮੇਰੀ ਚੈਟਿੰਗ ਹੁੰਦੀ ਰਹੀ, ਲਾਸਟ ਫੋਨ ਤੇ ਗੱਲ ਮੇਰੀ ਕੱਲ ਹੋਈ ਹੈ। ਉਦੋਂ ਠੀਕ ਸਨ, ਚੜ੍ਹਦੀ ਕਲਾ ਸੀ।
ਪਤਾ ਲੱਗਾ ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਫੋਨ ਤੇ ਫੋਨ ਕੀਤੇ ਜਦੋਂ ਕਿਸੇ ਨੇ ਚੱਕਿਆ ਨਹੀਂ ਫਿਰ ਮੈਂ ਉਹਨਾਂ ਦੇ ਭਰਾ ਨੂੰ ਫੋਨ ਕੀਤਾ ਬੰਦੀਪ ਬਾਈ ਨੂੰ ਅੱਛਾ ਜੀ ਉਦੋਂ ਬਾਅਦ ਫਿਰ ਮੈਂ ਵੱਡੇ ਭਰਾ ਮੁੱਖੇ ਬਾਈ ਨਾਲ ਕਨਫਰਮ ਕੀਤਾ ਉਹਨਾਂ ਨੇ ਦੱਸਿਆ ਜੀ